ਲਓ ਜੀ ਅਸੀਂ ਲੋਡ ਲਾਉਣ ਆਏ ਅੱਜ ਸ਼ਿਪ ਦੇ ਉੱਤੇ ਕਰੂਜ਼ ਲਾਈਨ ਤੇ ਅੱਜ ਸਾਡਾ ਡਾਕ ਚੇਂਜ ਹੋ ਗਿਆ ਤੇ ਬਾਅਦ 'ਚ ਤੁਹਾਨੂੰ ਦਿਖਾਵਾਂਗੇ ਸ਼ਿਪ ਦੀਆਂ ਰੌਣਕਾਂ। ਤੇ ਅਜੇ ਅਸੀਂ ਡਾਕਾਂ ਤੇ ਜਾ ਰਹੇ ਹਾਂ, ਗੱਡੀਆਂ ਜਾ ਰਹੀਆਂ, ਲੱਗੇ ਨੇ ਟਰੱਕ ਦਵਾ ਜਾ ਰਹੇ ਨੇ ਤੇ ਇੱਥੋਂ ਬਾਹਰ ਫਿਰ ਇੱਥੇ ਅਨਲੋਡਿੰਗ ਹੋਣੀ ਆ ਸਾਡੀ।